अज असी वीडियो लैके आए हाँ। फिर ये साढ़े नाल जिहड़े बजुर्ग ने ये देवे बटाले तो माइग्रेट होकर आए ने पी इको तू, तो अज इन्हां दे नाल गलबात करते हैं, तो इन्हां दे सफर के बारे पुछदे हैं कि इन्हां दा सफर की रहा। पहला तो बहुत बहुत तुहाडा वेलकम है पापा जी साढ़े चैनल दे विच, फिर दोस्ती किस्से दे विच। मैनूं दसो पापा जी तुहाडा नाम की है? मेरा नाम जी कृष्ण सिंह चिब। कृष्ण सिंह चिब जी। ते तुसी तुहाडे फादर साहब दा नाम की? मास्टर ब्रह्मा सिंह चिब। मास्टर ब्रह्मा सिंह चिब। ब्रह्मा सिंह चिब। ते बाबा जी तुहाडा जिहड़ा पिंड किहड़ा सी पिछला? पिंड साडा जिहड़ा सी पिछे, उस पिंड दा नाम है डूंगा। डूंगा हाँ, वह मतलब साढ़ा जिहड़ा टाउन है ना कस्बा, उसका जखर ना हाँ, और जखर तो कोई पौना किलोमीटर जिहड़ी जगह साढ़ा पिंड जिहड़ा थल्ले पैंदा है। और जिथों तक 1947 की गल है, इन्हें पाकिस्तान ने जो साढ़े इलाके पर हमला किया, ये 22 अक्तूबर 1947 की गल है। 22 अक्तूबर 1947। मैंने बुजुर्ग ये दसो पहला, तू देवा बटाला तो नाल ही? देवा बटाला साढ़ा एक जॉइंट इलाका, कट्ठा इलाका है। ठीक है। पहला देवा होंदा है, शम्द भी क्रॉस करने के बाद देवा होंदा है। ठीक है। देवे के बाद अगर साढ़ा बटाले का एरिया पैंदा है। ठीक है। बटाले के एरिए तो बाद उस लेंदी वाले पास है ये साढ़ा जिहड़ा है अपना अंबड़े वाला 5-6 पिंड पैंदे है। ठीक है, ठीक है। अच्छा मेरी गल सुनो, यानी कि तुहाडा जिहड़ा पिंड ही उह बटाले दे कोल ही है? बटाले दे विच बटाला ही तुहाडा जिहड़ा है? बटाला साढ़ा जिहड़ा पिंड है, सारे इलाके की बटाला लोग आते हैं। अच्छा, उहदे विच पिंड ही। अच्छा, उह पिंड जिहड़ा मेरा डूंगा पिंड है। डूंगा नाम डूंगा पिंड। ते पापा जी मैनूं इह दस्सो, जिहड़ा तुहाडा डूंगा पिंड ही उहदे अग्गे पिछे नाल लगदे छोटे छोटे जिहड़े पिंड सन उहनां दे नाम? हाँ, बड़े साढ़े जो बड़े इर्द-गिर्द बड़े पिंड ही, जिस तरह पतीड़ियां छप्पड़ा साढ़ा बड़ा मशहूर आ। ठीक है। सरियाला छप्पड़ बड़ा मशहूर आ, ते उपर रकवाल छप्पड़ बड़ा मशहूर आ, कलर पिंड बड़ा मशहूर आ, ढांगरी पिंड बड़ा मशहूर आ, उस तो थले बरोड छप्पड़ आ, उस तो कन्नै डोबे दे घर है, फिर ये अंदवाला जगह ही जिससे हर साल साढ़े चेंज होती ही। ये मतलब बड़े कुछ इस तरह के इंपॉर्टेंट जेडे पिंड, पतराड़ा पिंड हा। ठीक है। बुजुर्ग दसो कि भाई मैं जिहड़ा सुनिया कि असी बहुत ज़्यादा देखिया, पहले भी वीडियो बनाई है, जिहड़ा सानू बड़ी ज़्यादा सिफारिश आई कि तुसी किसे देवे बटाले बुजुर्ग की वीडियो जिहड़ी है वो अपने चैनल ते अपडेट करो, ते असी हुण तुसी सानू मिले हो, तुहाडी वीडियो असी बनाउण आ गए हां। लेकिन सानू ये चीज़ दसो कि जिहड़े देवा बटाला है, जिहड़ा बटाला खासकर उहदे जिहड़े अंब ने उत्थे बड़े मशहूर ने, ते जदों असी वीडियो देखदे हां वो कहिंदे कि ये अंब जिहड़े ने चिब बरादरी ने लगाए सी, ते मैनूं ये दसो ये अंबां दी थोड़ी सानू दसो इन्हां दी की हिस्टरी है, ते क्यों इन्हां नूं उत्थे लगाया गया, ते किहड़ी ब्रीड ही कित्थों लिआंदे, बड़े फेमस चीज़ है ये बटाले दी। देखो जी, ये जिहड़ा अंब है उस वेलै पहले पुराने टाइम दे विच ये एक तो जो सा इलाका है ना, ये अफगानिस्तान काबुल का इलाका, उधर भी अंब बड़ा होंदा हा। तो साढ़े हिंदुस्तान के जरा राजस्थान यूपी और मध्य प्रदेश इधर भी साढ़ा अंब बड़ा मशहूर आ, लेकिन साढ़े अंब जिथों तक बटाले के अंबे का सवाल है, जिथों तक साढ़ा इतिहास दसद कि साढ़े जेडे डोगरा महाराजा हुए न प्रताप सिंह जी, उनके तीसरे छोटे भरा अमर सिंह जी, महाराजा प्रताप सिंह ने उन्हें ਭਿੰਬਰ ਦੇ ਕੋਲ ਇੱਕ ਗਾਵਲੀਆਂ ਮੰਡੀ ਜਗ੍ਹਾ ਸੀ, ਉੱਥੇ ਉੱਥੋਂ ਦਾ ਇੱਕ ਤਹਿਸੀਲਦਾਰ ਆ, ਉਹਦਾ ਨਾਂ ਤਹਿਸੀਲਦਾਰ ਓਂਕਾਰ ਸਿੰਘ, ਉਸਦੀ ਬੇਟੀ ਕੰਨੇ ਰਾਜਕੁਮਾਰੀ ਕੰਨੇ ਅਮਰ ਸਿੰਘ ਦੀ ਸ਼ਾਦੀ ਹੋਈ ਸੀ। ਔਰ ਇਤਿਹਾਸ ਇਹ ਦੱਸਿਆ ਕਿ ਅਮਰ ਸਿੰਘ ਹੋਰ ਜਿਹੜੀ ਇਹਦੀ ਪਲਾਂਟੇਸ਼ਨ ਕਰਵਾਈ ਸੀ, ਜਿਹੜੀ ਅੰਬ ਜਿਹੜੇ ਲਵਾਏ ਨੇ ਉਸ ਇਲਾਕੇ ਦੇ ਵਿੱਚ, ਉਹ ਉਹਨੇ ਲਵਾਏ ਉਹਦੇ ਟਾਈਮ 'ਚ। ਔਰ ਸਾਡਾ ਅੰਬ ਜਿਹੜਾ ਇੱਕ ਤਾਂ ਉਹਦੀ ਮਿਕਦਾਰ ਬੜੀ, ਅੰਬ ਬੜਾ ਬਹੁਤ ਜ਼ਿਆਦਾ ਹੁੰਦਾ, ਦੂਆ ਅੰਬ ਜਿਹੜਾ ਟੇਸੀ ਬੜਾ ਹੋ। ਬਿਲਕੁਲ। ਤੇ ਇਸ ਕਰਕੇ ਸਾਡੀ ਬਦਕਿਸਮਤੀ ਹੈ ਕਿ 1947 'ਚ ਪਾਰਟੀਸ਼ਨ ਹੋ ਗਈ, ਅਤੇ ਪਾਕਿਸਤਾਨ ਨੇ ਸਾਡੇ ਇਲਾਕੇ ਪਰ ਨਾਜਾਇਜ਼ ਕਬਜ਼ਾ ਕਰ ਲਿਆ, ਜਿਹੜਾ ਕਿ ਅੱਜ ਤੱਕ ਪਿਛਲੇ 75 ਸਾਲ ਤੋਂ ਚੱਲ ਰਿਹਾ। ਅਗਰ ਉਹ ਇਲਾਕਾ ਸਾਡੇ ਕੋਲ ਅੱਜ ਹੁੰਦਾ ਤਾਂ ਸਾਡਾ ਜਿਹੜਾ ਅੰਬ ਆ ਉਹ ਐਕਸਪੋਰਟ ਹੋਇਆ ਕਰਨਾ ਹੈ, ਆਪਣੇ ਦੇਸ਼ ਵਿੱਚ ਵੀ ਔਰ ਬਾਹਰ ਵੀ ਜਾ ਕਰਨਾ ਹੈ। ਇਸ ਕਰਕੇ ਸਾਡੇ ਅੰਬ ਜਿਹੜਾ ਹੈ ਉਹਦੀ ਬੜੀ ਇੰਪੋਰਟੈਂਸ, ਬੜੀ ਅਹਿਮੀਅਤ ਸੀ ਉਸ ਅੰਬ ਦੀ। ਅੱਛਾ ਜੀ ਬਜ਼ੁਰਗ, ਮੈਨੂੰ ਇਹ ਦੱਸੋ, ਅੰਬ ਤਾਂ ਬਹੁਤ ਜ਼ਿਆਦਾ ਮਸ਼ਹੂਰ ਸੀ, ਇਹਦੇ 'ਚ ਕੋਈ ਦੁਹਰਾਏ ਵਾਲੀ ਗੱਲ ਨਹੀਂ ਹੈ, ਪਰ ਮੈਨੂੰ ਇੱਕ ਗੱਲ ਦੱਸੋ, ਜਿਹੜੇ ਤੁਸੀਂ ਤੁਹਾਡੇ ਉੱਥੇ ਕੋਈ ਪਿੰਡ ਪੁੰਡ ਹਨ ਜਿਹੜੇ ਤੁਹਾਡੇ, ਉਹ ਤਾਂ ਤੁਸੀਂ ਸਾਨੂੰ ਦੱਸ ਦਿੱਤੇ, ਤੁਹਾਡਾ ਕੋਈ ਉਸ ਟਾਈਮ ਉਮਰ ਕਿੰਨੀ ਸੀ ਤੁਹਾਡੀ 47? ਉਮਰ ਮੇਰੀ ਬੇਸ਼ੱਕ ਥੋੜ੍ਹੀ ਸੀ, 7-8 ਸਾਲ ਹੀ, ਲੇਕਿਨ ਇਹ ਹੈ ਜੋ ਕੁਛ ਮੈਂ ਦੇਖੇਦਾ ਉਹ ਅੱਜ ਤੱਕ ਮੈਨੂੰ ਯਾਦ ਹੈ। ਠੀਕ ਹੈ, ਬਿਲਕੁਲ ਯਾਦ ਹੈ। ਮੈਨੂੰ ਇਹ ਦੱਸੋ ਤੁਸੀਂ ਉੱਥੇ ਪੜ੍ਹਦੇ ਸੀ ਤੁਸੀਂ? ਨਹੀਂ, ਮੈਂ ਉਸ ਵੇਲੇ ਪੜ੍ਹਦਾ ਇਸ ਵਾਸਤੇ ਨਹੀਂ ਹੈ ਕਿਉਂਕਿ ਸਾਡੇ ਵੀ ਹੈ ਕਿ ਸਾਡੇ ਪੂਰੇ ਬਟਾਲੇ 'ਚ ਇੱਕੋ ਮਤਲਬ ਸਕੂਲ ਆ 8ਵੀਂ ਤੱਕ, ਉਹ ਜਿਹੜਾ ਸਾਡਾ ਕਸਬਾ ਉਹਦੇ ਵਿੱਚ ਆ, ਉਸ ਕਸਬੇ ਦਾ ਨਾਂ ਜਖਰ,
ते क्योंकि उस वेल्लै कोई रस्ते नहीं होंदे, सड़कां नहीं होंदियां, ते आम तौर पर बच्चे जेहड़े हे ओह लगभग 10 साल की उम्र स्कूल एडमिट होंदे हे, ते मेरी उम्र उस वेल्लै सिर्फ 7 साल ही। तो इस करके जेहड़े साढ़े बजुर्ग हे उन्हें मिगी दाखले कराए, मेरे बड़े भरा पढ़दे रहे। ते उत्थे तुहाडा कोई दोस्त यार मित्र होए कोई है जिहड़ा मुमडन कोई मुसलमान भरा जिहड़ा तुहाडा उत्थे कोई यार दोस्त होए उहदा नाम लैना चाहुंदे हो, क्योंकि उहनां दे पोतरे जां उहनां दे बेटे कोई वीडियो देखदा पिया होए ते ओह सानूं थल्ले कमेंट लिखणगे जां पुछणगे तुहाडे बारे च ते तुहाडा कोई यार मित्र दोस्त बेली। देखो जी, पहली गल ते है कि जिहड़ा साडा देवा बटाला हा इलाका उहदे विच मुसलमान है ही कोई नहीं। अच्छा अच्छा। अगर मुसलमान आए तो भिंबर साइड ही, वो जगह साढ़े को दूर ही, इस करके साढ़ा उनके ना कोई मेल मिलाप कोई नहीं है। ठीक ठीक। मुसलमान की आबादी नहीं, सारे प्योर हिंदू है, और खासकर साढ़े जेड़े चिब राजपूत और जाट बरादरी साड़ी जी, ये आबादी ही साड़ी। ठीक है ठीक। अच्छा मैनू एक गल दसो बजुर्गो, जी इतने सब तो वड्डी गल जी है असं कर जा रहे हैं बजुर्ग के नाल। बजुर्गो जदों तुम उत्थू आए ਤੁਸੀਂ ਕਿਉਂਕਿ ਇੱਥੇ ਪੁਸਤਕਾਂ ਵੀ ਕਾਫੀ ਜ਼ਿਆਦਾ ਲਿਖਦੇ ਹੋ ਔਰ ਤੁਸੀਂ ਮੈਨੂੰ ਲੱਗਦਾ ਕਿ ਕਾਫੀ ਨਾਲਜ ਰੱਖਦੇ ਹੋ, ਤੁਹਾਨੂੰ ਪਤਾ ਕਿ ਉਹ ਡੇਟ ਸਾਨੂੰ ਦੱਸੋ ਜਿਹੜੀ ਡੇਟ ਤੋਂ ਤੁਸੀਂ ਉੱਥੋਂ ਮਾਈਗ੍ਰੇਟ ਹੋ ਕੇ ਆਏ ਔਰ ਉੱਥੇ ਕੀ ਕਾਰਨ ਬਣਿਆ ਕਿ ਲੋਕਾਂ ਨੂੰ ਉੱਥੋਂ ਮਾਈਗ੍ਰੇਟ ਹੋਣਾ ਪਿਆ, ਉਹਦੇ 'ਚ ਤੁਸੀਂ ਦੋਸ਼ੀ ਕਿਹਨੂੰ ਮੰਨਦੇ ਹੋ, ਮੈਨੂੰ ਥੋੜ੍ਹਾ ਥੋੜ੍ਹਾ ਜਾਣਨਾ ਪਾਓ ਇਸ ਗੱਲ 'ਤੇ। ਦੇਖੋ ਜੀ, ਦੋਸ਼ੀ ਦਾ ਜਿੱਥੋਂ ਤੱਕ ਸਵਾਲ ਹੈ, ਮੈਂ ਤਾਂ ਤੁਸੀਂ ਇਹ ਗੱਲ ਦੱਸਾਂਗਾ ਕਿ ਇਹ ਬੇਸਿਕਲੀ ਜਿਹੜੀ ਅੰਗਰੇਜ਼ੀ ਦੀ ਸਾਜ਼ ਸੀ 1931 'ਚ, ਇਹ ਗੱਲ ਕਰਦੀ ਹੈ ਸੁਣਾ ਦਿਆਂ ਤੁਸੀਂ, ਬਿਲਕੁਲ ਬਿਲਕੁਲ। 1931 'ਚ ਅੰਗਰੇਜ਼ ਜਿਹੜਾ ਹਾ ਉਸ ਵੇਲੇ ਬੁਖਲਾੜ ਜਾ ਕੇ ਦਾ ਸਾਰਾ ਦੇਸ਼ ਜਿਹੜਾ ਇੱਥੋਂ ਆਪਣੇ ਮੁਲਤਾਨ ਤੋਂ ਲੈ ਗਏ ਕਲਕੱਤੇ ਤੱਕ, ਕਸ਼ਮੀਰ ਤੋਂ ਲੈ ਗਏ ਕੰਨਿਆਕੁਮਾਰੀ ਤੱਕ, ਸਾਰਾ ਦੇਸ਼ ਦੀ ਆਬਾਦੀ ਜਿਹੜੀ ਬਛਿੰਦੇ ਹੈ ਸਾਰੇ ਲੋਕ, ਚਾਹੇ ਕੋਈ ਹਿੰਦੂ ਹਾਂ, ਚਾਹੇ ਕੋਈ ਮੁਸਲਮਾਨ ਹਾਂ, ਚਾਹੇ ਕੋਈ ਸਿੱਖ ਆ, ਕੋਈ ਵੀ ਆਦਮੀ ਆਪਣੇ ਆਪ ਕੇ ਆਪਣਾ ਮਜ਼ਹਬ ਨਹੀਂ ਦੱਸਦਾ, ਕੋਈ ਫਿਰਕਾ ਨਹੀਂ, ਬਲਕਿ ਹਰ ਬਸ਼ੇਰ ਇਹ ਗੱਲ ਆਖਦਾ ਕਿ ਮੈਂ ਦੱਸਦਾ ਨਹੀਂ ਹਾਂ। ਔਰ ਸਾਰੀ ਆਬਾਦੀ ਨੇ ਜਿੰਨੇ ਵੀ ਦੋਸ਼ੀ ਸਾਡੇ ਦੇਸ਼ ਵਾਸੀ ਹੈ, ਹੁਣ ਇਹ ਫੈਸਲਾ ਕਰ ਲਿਆ ਕਿ ਅਸੀਂ ਹਿੰਦੁਸਤਾਨੀ ਹਾਂ ਔਰ ਅਸੀਂ ਅੰਗਰੇਜ਼ੀ ਗੀਤ ਤੋਂ ਕੱਢ ਦੇਣਾ। ਤੋ ਇਹ ਮੂਵਮੈਂਟ ਜਿਹੜੀ ਹੈ ਜਿਹੜੀ ਬੜੀ ਜ਼ਬਰਦਸਤ ਬੜੀ ਜਦੋਂ ਜਹਿਦ ਚੱਲ ਰਿਹਾ ਅੰਗਰੇਜ਼ੀ ਦੇ ਖਿਲਾਫ਼, ਸਾਰਾ ਦੇਸ਼ ਸੜਕਾਂ ਨੂੰ ਉਤਰਾਇਆ ਦਾ, ਅੰਗਰੇਜ਼ ਉਸ ਵੇਲੇ ਬੁਖਲਾੜ ਜਾ ਕੇ ਦਾ, ਉਹਨੇ ਸਮਝਿਆ ਕਿ ਅਸ ਜਾਣੀ ਕਿ ਸਿੱਧਾ ਨਹੀਂ ਕਰ ਸਕਦੇ ਕਿਉਂਕਿ ਸਾਡੇ ਬੱਚੇ ਸਾਡੇ ਨੌਜਵਾਨ ਸਾਡੇ ਬਜ਼ੁਰਗ ਜਿਹੜੇ ਉਸ ਵੇਲੇ ਕੁਰਬਾਨੀਆਂ ਦੇ ਦੇ, ਆਪਣੀ ਛਾਤੀਆਂ ਗੋਲੀਆਂ ਖਾ ਦੇ, ਫਾਂਸੀ ਦੇ ਬੰਦੇ ਲਟਕਾ ਦੇ, ਬਾਹਰ ਅੰਗਰੇਜ਼ ਉਹਨਾਂ ਨੂੰ ਭੇਜਿਆ ਦੇ, ਤੋ ਅੰਗਰੇਜ਼ ਜਿਹੜਾ ਉਹਦੇ ਪੈਰ ਉਖੜ ਚੁੱਕੇ ਦੇ, ਅਤੇ ਅੰਗਰੇਜ਼ੀ ਨੇ ਇੱਕ ਸਾਜ਼ਿਸ਼ ਤਿਆਰ ਕੀਤੀ ਕਿ ਕਿਉਂ ਨਾ ਜਿਹੜੇ ਜੰਮੂ ਹਿੰਦੁਸਤਾਨ ਦੇ ਰਾਜੇ ਮਹਾਰਾਜੇ ਨੇ ਇਹਨੇ ਕੀ ਇੰਗਲੈਂਡ 'ਚ ਬੁਲਾ ਕੇ ਤਾਂ ਥੋੜ੍ਹਾ ਜਿਹਾ ਹੁਣ ਕਿ ਉਹਦੇ ਰਿਪ੍ਰੈਸ਼ਨ ਕੀਤਾ ਜਾ, ਦਬਾਅ ਪਾਇਆ ਜਾ, ਤਾਂ ਕਿ ਉਹ ਲੋਕ ਵੀ ਸਾਡਾ ਸਾਥ ਦੇਣ, ਔਰ ਜਿਹੜਾ ਸਾਡੀ ਸਰਕਾਰ ਵੀ ਲੋਕਾਂ ਨੇ ਦਵਾ ਰਹੀ ਆਲਰੇਡੀ, ਅਤੇ ਇਹ ਜਿਹੜੇ ਰਾਜੇ ਮਹਾਰਾਜੇ ਨੇ ਇਹ ਵੀ ਦਵਾਣਗੇ, ਉਹਦੇ ਕਿੰਨੇ ਆ ਕੇ ਸਾਡੇ ਪੈਰ ਇੱਥੇ ਜੰਮੇ ਰਹਿਣਗੇ। ਤੋ ਜਿਸ ਵੇਲੇ ਇਹ ਹੁਣੇ 1931 'ਚ ਡੇਵਰ ਰਾਉਂਡ ਕਾਨਫਰੰਸ ਬੁਲਾਈ ਹੈ, ਤਾਂ ਉਹਦੇ 'ਚ ਸਾਡੇ ਮਹਾਰਾਜਾ ਹਰੀ ਸਿੰਘ ਜੀ ਵੀ ਜਿਹੜੇ ਸ਼ਾਮਿਲ ਹੋਏ। ਮਹਾਰਾਜਾ ਹਰੀ ਸਿੰਘ ਨੇ ਉਹਨਾਂ ਕੀ ਪੁੱਛਿਆ ਅੰਗਰੇਜ਼ੀ ਕੀ ਕਿ ਬਾਈ ਦੱਸੋ ਜਿਹੜੀ ਤੁਸੀਂ ਮੀਟਿੰਗ ਬੁਲਾਈ ਹੈ ਇਸ ਦਾ ਕਿਆ ਕਾਰਨ ਹੈ, ਤੁਸੀਂ ਕਿਆ ਚਾਹੁੰਦੇ ਹੋ? ਉਸ ਵੇਲੇ ਅੰਗਰੇਜ਼ੀ ਗੱਲ ਆਖੀ ਕਿ ਬਾਈ ਸਾਰਾ ਦੇਸ਼ ਸਾਡਾ ਖਿਲਾਫ਼ ਹੈ ਔਰ ਉਹ ਅਸ ਆਪਣੇ ਆਪ ਹੀ ਬੜੇ ਖਤਰੇ ਮਹਿਸੂਸ ਕਰੇ ਦੀਆਂ, ਔਰ ਅਸ ਚਾਹੁੰਦੇ ਹਾਂ ਕਿ ਇਸ ਜਦੋ ਜਹਿਦ 'ਚ ਲੋਕਾਂ ਕੀ ਪਬਲਿਕ ਕੀ ਸੁਪਰੈਸ ਕਰਨ ਵਾਸਤੇ ਦਬਾਉਣ ਵਾਸਤੇ ਰਾਜੇ ਮਹਾਰਾਜੇ ਜਿਹੜੇ ਹਿੰਦੁਸਤਾਨ ਦੇ ਵੀ ਸਾਥ ਦੇਣ, ਇਸ ਕਰਕੇ ਤੁਸੀਂ ਸਾਡਾ ਸਾਥ ਦਿਓ। ਇਹਦੇ ਵਿੱਚ ਮਹਾਰਾਜਾ ਹਰੀ ਸਿੰਘ ਜੀ ਉੱਠੇ, ਉਹਨੇ ਆਖਿਆ ਵੀ ਫਰੰਗੀ ਉਹ ਤੁਸੀਂ ਦੱਸੋ ਕਿ ਤੁਹਾਨੂੰ ਹਜ਼ਾਰੇ ਮੇਲੇ ਉੱਠ ਗਿਆ ਸਾਡੇ ਦੇਸ਼ ਉੱਪਰ ਰਾਜ ਕਰਨ ਦਾ ਕਿਆ ਹੱਕ ਬਣਦਾ, ਤੁਸੀਂ ਕਿਉਂ ਅਸੀਂ ਤਬਾਹ ਕਰ ਰਹੇ, ਕਿਉਂ ਬਰਬਾਦ ਕਰ ਰਹੇ ਹੋ? ਸਾਡਾ ਦੇਸ਼ ਅੱਗੇ ਗਰੀਬ ਹੈ, ਤੁਸੀਂ ਹੋਰ ਗਰੀਬ ਕਰ ਰਹੇ ਹੋ, ਸਾਡੇ ਕਿੰਨਾ ਜ਼ੋਰ ਜ਼ਬਰਦਸਤੀ ਬਣਾ ਕਰਨੀ ਜਿਹੜੀ ਹੈ ਬੰਦ ਕਰ ਦਿਓ ਅਤੇ ਸਾਡਾ ਦੇਸ਼ ਆਜ਼ਾਦ ਕਰ ਦਿਓ। ਇਹਦੇ ਉੱਪਰ ਫਿਰ ਅੰਗਰੇਜ਼ੀ ਉਹਨੇ ਸਵਾਲ ਕੀਤਾ ਦੂਸਰਾ, ਕਿਉਂਕਿ ਚਲਾ ਕੌਮੀ ਸ਼ਤਾਨ ਕੌਮੀ, ਉਹਨੇ ਕਿਹਾ ਕਿ ਅਗਰ ਅਸ ਦੇਸ਼ ਕੀ ਆਜ਼ਾਦ ਕਰ ਦਿੰਦੇ ਹਾਂ ਤਾਂ ਫਿਰ ਤੁਹਾਡੀਆਂ ਗੱਦੀਆਂ ਵੀ ਜਿਹੜੀਆਂ ਖਤਰੇ 'ਚ ਪੈ ਜਾਣਗੀਆਂ, ਤੁਹਾਡੇ ਖਰਚੇ ਖੁਰਚੇ ਜਿਹੜੇ ਉਹ ਕਿਸ ਤਰ੍ਹਾਂ ਗੜਨਗੇ, ਤੁਸੀਂ ਖਾਓ ਪੀਓ ਕਿ ਨਾ? ਤਾਂ ਉਸ ਵੇਲੇ ਮਹਾਰਾਜ ਹਰ ਸਿੰਘ ਜਿਹੜਾ ਹਾ ਉਹਨੇ ਉੱਠ ਕੇ ਫਿਰ ਆਖਿਆ, ਉਹਨਾਂ ਆਖਿਆ ਗੱਲ ਸੁਣੋ, ਜਿੱਥੋਂ ਤੱਕ ਖਰਚੇ ਹੀ ਤੁਸੀਂ ਗੱਲ ਕਰੇ ਦਿਓ, ਅਸ ਆਪਣੇ ਦੇਸ਼ ਦੀ ਖਾਤਰ ਆਪਣੀ ਪਬਲਿਕ ਦੀ ਖਾਤਰ ਆਪਣੀਆਂ ਗੱਦੀਆਂ ਜਿਹੜੀਆਂ ਅਸ ਕੁਰਬਾਨ ਕਰ ਸਕਦੇ ਹਾਂ। ਉਹਨਾਂ ਆਖਿਆ ਫਿਰ ਤੂੰ ਕੌਣ ਕਰੇਗਾ, ਕਿਹੜਾ ਬਾਦਸ਼ਾਹ? ਉੱਠੋ ਬਾਈ, ਹੱਥ ਖੜੇ ਕਰੋ, ਕਿਹੜਾ ਰਾਜਾ ਮਹਾਰਾਜਾ ਇਹ ਕੰਮ ਕਰੇਗਾ? ਮਹਾਰਾਜ ਸਾਹਿਬ ਫਿਰ ਉੱਠੇ, ਉਹਨੇ ਆਖਿਆ ਜੀ ਮੈਂ ਏਰੀਏ ਦੇ ਲਿਹਾਜ਼ ਕਹਿੰਦਾ ਮੇਰੀ ਰਿਆਸਤ ਜਿਹੜੀ ਹੈ ਹਿੰਦੁਸਤਾਨ ਦੀ ਸਭ ਤੋਂ ਵੱਡੀ ਰਿਆਸਤ ਹੈ ਔਰ ਮੈਂ ਪਹਿਲਾ ਮਹਾਰਾਜਾ ਹੋਊਂਗਾ ਰਿਆਸਤ ਜੰਮੂ ਕਸ਼ਮੀਰ ਦਾ, ਹਿੰਦੁਸਤਾਨ ਦਾ, ਜਿਹੜਾ ਕਿ ਆਪਣੀ ਪਬਲਿਕ ਦੀ ਖਾਤਰ ਆਪਣੀ ਗੱਦੀ ਜਿਹੜੀ ਆਪਣੀ ਪਬਲਿਕ ਦੀ ਗੋਦ 'ਚ ਪਾ ਦਿਆਂਗਾ। ਇਹ ਗੱਲ ਸੁਣ ਕੇ ਤਾਂ ਅੰਗਰੇਜ਼ੀ ਅੱਗ ਲੱਗ ਗਈ। ਉਸ ਵੇਲੇ ਹਿੰਦੁਸਤਾਨ ਦਾ ਵਾਇਸਰਾਏ ਅੰਗਰੇਜ਼ ਵਾਇਸਰਾਏ ਜਿਹੜਾ ਉਹ ਲਾਰਡ ਇਰਵਨ ਹਾਂ, ਬ੍ਰਿਟਿਸ਼ ਗੌਰਮੈਂਟ ਨੇ ਵਾਇਰਲੈਸ ਬਰੋ ਸੀ ਮੈਸੇਜ ਦਿੱਤਾ ਕਿ ਜਿਸ ਤਰ੍ਹਾਂ ਵੀ ਹੋਇਆ ਮਹਾਰਾਜਾ ਹਰੀ ਸਿੰਘ ਜੀ ਕਮਜ਼ੋਰ ਕਰੋ, ਕਿਉਂਕਿ ਇਹ ਪਬਲਿਕ ਨੇ ਮਿਲ ਗਿਆ ਔਰ ਬਗਾਵਤ ਕਰ ਗਿਆ।
इस करके उन्हें उस वेल्ले क्योंकि साढ़े जेहड़े लीडर इत्थों दे वह भी अंग्रेजों अंडर प्रैशर है उनकी गल मनते उनकी कमजोरी ही इस करके वो लीडर साढ़े भी जेहड़े इनके जुड़ गए जो कुछ हिंदू लीडर भी आए कुछ मुसलमान लीडर भी आए तो उन्हें यह सोचा कि रियासत की इस तरह का बादशाह को अस राजे महाराजे को फ्री नहीं करा सकते तो रियासत के अंदर कोई आदमी पता करो जिहड़ा कि ये साड़ी मदद करे और राज की जरा कमजोर करने की कोशिश कर गया। इस करके 1931 शेख मोहम्मद अब्दुल्ले की उन्हें अग्गे किया और उनकी सपोर्ट की रियासत के अंदर उन्हें मजहबी फसाद शुरू करते अग लाना फूकना हिंदू क्योंकि मनाटी जे मुसलमान आबादी जी 70% हिंदू सिर्फ जोड़े हिंदू सिख दूसरिया जो मतलब मजहब कौम आई वह सिर्फ 3% है। इस करके इस चीज़ का जोड़ा वो उन्हें नजायज़ फायदा लिया और लोगों की कश्मीर के लोग जोड़े हे अनपढ़ लोग हे जाल लोग हे गरीब लोग हे उनकी गरीबी बेबसी का उन्हें लोगों चंद लोग जो नजायज़ फायदा लिया फायदा लैके तो भड़काओ का काम शुरू करता 1931 तो लैके 1947 तक मतलब है कि महाराजा साहब कले रह गए उनकी कोई सपोर्ट ना साड़ा आदमी करता ना कोई लीडर करता है पाकिस्तान के लीडर ऑलरेडी मोहम्मद अली जनाह लियाकत अली खां आगा खां फिर चौधरी लियाकत अली चौधरी रहमत अली खां जिसने पाकिस्तान का नाम तजवीज़ किया ये सारे लोग जोड़े महाराज साहब के खिलाफ हो गए अंदर भी उन्हें शेख को अग लवा दी कुछ ऐसे बहुत सारे ऐसे लोग है जिन्हें कि कोशिश की कि महाराज जी कमज़ोर किया जा और रियासत जो कढ़िया जा। इस वास्ते उन्हें क्या किया कि दूसरी स्कीम उन्हें की कि रियासत पर हमला किया जा क्योंकि हालात इस वे बड़े खराब न तो इस करके 22 अक्टूबर 1947 की पाकिस्तान ने 90,000 फौज की ताकत कने साड़ी रियासत पर हमला करता उद्देश्य ये हाँ कि कुछ रेगुलर आर्मी ही पाकिस्तान की कुछ पेंशनर रहे और कुछ 30,000 कबायली हा तख्त हजारे के कबायली अफरीदी नसल के उनकी मदद ली पाकिस्तान ने और उनके कने एग्रीमेंट किया कि जोड़ा लुटमार का माल होगा जवान लड़कियाँ होनगियाँ वो तुम लै जाओ तो जिनी जिमी घेर हो गए तो वह पाकिस्तान की दे दौ। इस करके उसके मुकाबले के बच्चे महाराजा हरी सिंह जी जोड़े हे उनके को सिर्फ जी 11 बटालीयन फौज ही अंदाजन 8,000 जवान हाँ सिर्फ तो उनकी जी फौज ही उनकी जी ताकत ही कोई 90,000 ही और जोड़े उनके को हथियार भी बड़े मॉडर्न है तो फिर ये भी जोड़ा कोई 1500 जानी कोई 150-1500 के लगभग जोड़ा गुजर फौज ही वो पाकिस्तानी फौज कने मिल गई है जी तो उद्दे ताकत घट गई पाकिस्तान ने सारे बार्डर पर कश्मीर का बार्डर जोड़ा हा वो पर उन्हें 24 तरीक हमला किया 22.5 तरीक किया तो सारे बार्डर पर उन्हें हमला करता और सारे लोगों की जोड़ा उतू उतकेलना शुरू करता तो उस तो बाद जिसने महाराज साहब ने देखा कि भाई ये खतरा बहुत ज़्यादा बन गया इस तू पहला 9 सितंबर 30 सितंबर की उस शेख जड़ा हो अंडर अरेस्ट हा 30 सितंबर की महाराज साहब ने उसी बाहर कढ़िया भाई चलो थोड़ा हालात का फर्क पवेगा उस तू बाद 3 अक्टूबर की महात्मा गांधी आए दिल्ली तू उन्हें क्या किया कि महाराज साहब गई पुछ के उनकी मर्जी कने इसी शेख मोहम्मद अब्दुल्ले की एमरजेंसी एडमिनिस्ट्रेटर बनाया तो उसी आख्या कि तू भाई ये रियासत की संभाल लेकिन क्योंकि उनके दिल में पाप हा वो चाहते हैं कि पाकिस्तान जरा दबा के रखे और खुद शेख मोहम्मद अब्दुल्ला जरा चाहता आ कि मैं इस रियासत का सुल्तान बना महाराज की जगह उन्हें कोई खास दिलचस्पी नहीं लेकिन यह कि अगले उदे च 4 मार्च महाराज ने 5 मार्च 1947 की मजबूरी कने मतलब इसी शेख मोहम्मद अब्दुल्ले की रियासत का प्राइम मिनिस्टर बनाया कि वक्त संभाल भाई रियासत संभाल तो उस तो बाद यह है कि जड़ी जंग लगी थी साढ़े पर दबाव पाते रहे कि भाई तुम अपनी जी फौज है इसी रोको जंग बदी करो लेकिन पाकिस्तान ने साड़ी रियासत का बहुत सारा इलाका जरा कवर कर लेता हाँ ये चाहते हैं कि साड़ी जी फौज उतू हट जा पाकिस्तान साड़ा इलाका छोड़ दे इस पिछे अंग्रेज और अमेरिका जो उनकी बड़ी बड़ी साजिश ही और फिर उस वेल्ले सब तो बड़ी बुरी गल यही कि लॉर्ड माउंटबेटन जो आखिरी वायसराय हिंदुस्तान का वह भी हिंदुस्तान से बैठे था बिल्कुल उस वेल्ले जोड़ा उनका सेनापति हा वह नाँ हा सर फ्रांसिस बाउचर
ਉਹ ਉਸਲੇ ਇੰਡੀਅਨ ਆਰਮੀ ਦਾ ਸੈਨਾਪਤੀ ਹੈ, ਉਹ ਵੀ 2 ਸਾਲ ਇੱਥੇ ਰਿਹਾ। ਪੰਡਿਤ ਨਹਿਰੂ ਉਹ ਆਖਦੇ ਸੀ ਕਿ ਅਸੀਂ ਛੁੱਟੀ ਦਿਓ, ਅਸੀਂ ਜਾਣਾ ਚਾਹੁੰਦੇ ਹਾਂ, ਲੇਕਿਨ ਪੰਡਿਤ ਨਹਿਰੂ ਨੂੰ ਜਾਣ ਨਹੀਂ ਦਿੰਦਾ, ਆਹਦਾ ਸਾਡੀ ਮਦਦ ਕਰੋ ਅਤੇ ਕਿਉਂਕਿ ਅਸੀਂ ਹਕੂਮਤ ਕਰਨੀ ਨਹੀਂ ਆਉਂਦੀ। ਲੇਕਿਨ ਉਹਨੇ ਸਾਡੇ ਦੇਸ਼ ਬਹਿ ਕੇ ਸਾਡੇ ਕਹਿੰਦੇ ਬੜੀ ਗੱਦਾਰੀ ਕੀਤੀ, ਪਾਕਿਸਤਾਨ ਦਾ ਹਮਲਾ ਕਰਾਉਣ ਦੇ ਵਿੱਚ ਉਹਨੇ ਲੋਕਾਂ ਦਾ ਬੜਾ ਹੱਥ ਹੈ। ਅਗਰ ਲਾਰਡ ਮਾਊਂਟ ਬੈਟਨ ਚਾਹੁੰਦਾ ਤਾਂ ਉਹ ਹਮਲਾ ਨਹੀਂ ਕਰ ਸਕਦਾ ਪਾਕਿਸਤਾਨ, ਉਹਨੇ ਗਾ ਉਕਸਾਇਆ ਕਿ ਪੈ ਜਾਓ ਬਈ ਮਹਾਰਾਜ ਕੀ ਜਿਹੜਾ ਕਮਜ਼ੋਰ ਕਰਨਾ। ਤੋ ਇਸ ਕਰਕੇ ਇਹ ਹੈ ਕਿ ਫਿਰ ਜਿਹੜੀ ਇਹ ਜਗਬੰਦੀ ਜਿਹੜੀ ਨੇ ਕਰਵਾਈ ਹੈ ਜ਼ਬਰਦਸਤੀ ਸਾਡੇ ਕਹਿੰਦੇ ਕੀਤੀ, ਸਾਡੇ ਫੌਜੀ ਜਿਹੜੇ ਉਸਲੇ ਵਧੇ ਰਹੇ ਅਤੇ 1 ਜਨਵਰੀ 1999 ਜਿਹਨੇ ਜੰਗਬੰਦੀ ਕਰਵਾਤੀ ਅਤੇ ਜਿਸ ਜਿਸ ਸਾਡੀ ਫੌਜ ਰੋਕੀ ਦੀ ਉਸ ਲੈ ਕੇ ਸਾਡੇ ਫੌਜੀ ਜਿਹੜੇ ਜਿਹੜਾ ਆਰਡਰ ਕੀਤਾ ਨੇ, ਸਾਡਾ ਜਿਹੜਾ ਡਿਫੈਂਸ ਮਿਨਿਸਟਰ ਆ ਉਹਦਾ ਨਾਂ ਸਰਦਾਰ ਬਲਦੇਵ ਸਿੰਘ, ਉਹ ਸਰਦਾਰ ਬਲਦੇਵ ਸਿੰਘ ਕੋਲੋਂ ਸ਼ੇਖ ਨੇ ਔਰ ਪੰਡਿਤ ਨਹਿਰੂ ਨੇ ਮਿਲ ਗਿਆ, ਉਹਨੇ ਆਖਿਆ ਕਿ ਵੀ ਜੰਗਬੰਦੀ ਕਰ ਦਿਓ, ਸੀਜ਼ ਫਾਇਰ ਕਰ ਦਿਓ। ਲੇਕਿਨ ਸਾਡੇ ਫੌਜੀ ਨਹੀਂ ਸੀ ਮੰਨਦੇ, ਅਫਸਰ ਜਿਹੜੇ ਖਾਸ ਕਰ ਜਿਹੜਾ ਸਾਡੇ ਬ੍ਰਿਗੇਡੀਅਰ ਪ੍ਰੀਤਮ ਸਿੰਘ ਆ ਉਸ ਵੇਲੇ ਉਹਦੀ ਪੁਲਿਸ ਡਿਊਟੀ ਸੀ, ਉਹਨਾਂ ਆਖਿਆ ਵੀ ਅਸੀਂ 2-3 ਦਿਨ ਦਾ ਟਾਈਮ ਦਿਓ ਤਾਂ ਕਿ ਜਿਹੜਾ ਸਾਡਾ ਰਿਮੇਨਿੰਗ ਇਲਾਕਾ ਜਿਹੜਾ ਰਹਿ ਗਿਆ ਅਸੀਂ ਉਸ ਵੀ ਕਵਰ ਕਰ ਲਈਏ। ਲੇਕਿਨ ਇਹ ਕਿ ਸ਼ੇਖ ਨੇ ਦਬਾਅ ਪਾਇਆ ਪੰਡਿਤ ਨਹਿਰੂ ਪਰ, ਸਰਦਾਰ ਬਲਦੇਵ ਸਿੰਘ ਉਹਨੇ ਦਬਾਅ ਪਾਇਆ ਕਿਉਂਕਿ ਇਹ ਚਾਹੁੰਦਾ ਹਾਂ ਕਿ ਜਿਹੜਾ ਮਾਮਲਾ ਕਲੀਅਰ ਨਹੀਂ ਹੋਇਆ, ਇਲਾਕਾ ਵਾਪਸ ਨਹੀਂ ਆਵੇ ਅਤੇ ਕੱਲ੍ਹ ਜਿਹੜੀ ਇਹ ਵਿੱਚ ਲੜਕ ਜਾ ਅਤੇ ਕੱਲ੍ਹ ਵੀ ਜਿਹੜਾ ਝਗੜਾ ਪੈ ਜਾਵੇਗਾ ਅਤੇ ਫਿਰ ਮੈਂ ਉਸ ਸੁਲਤਾਨ ਬਣ ਜਾਵਾਂ, ਅੱਗੇ ਆ ਜਾਵਾਂਗਾ ਪਾਕਿਸਤਾਨੀ ਆਗਾਂਗਾ, ਇਲਾਕਾ ਖਾਲੀ ਕਰ ਦਿਓ, ਮਾੜਾ ਸਾਹਿਬ ਕੋਈ ਕੱਢ ਦਿਓ ਅਤੇ ਮੈਂ ਇੱਥੇ ਸੁਲਤਾਨ ਬਣ ਜਾਵਾਂਗਾ। ਉਹਦੇ ਦਿਮਾਗ 'ਚ ਪਾਪ ਆ, ਇਸ ਕਰਕੇ ਇਹ ਹੈ ਕਿ ਉਹਨੇ ਫੌਜ ਕੀ ਆਰਡਰ ਦਿੱਤਾ ਕਿ ਤੁਸੀਂ ਲੜਾਈ ਬੰਦ ਕਰ ਦਿਓ। ਪ੍ਰੀਤਮ ਸਿੰਘ ਨੇ ਜਵਾਬ ਦੇ ਦਿੱਤਾ ਜਿਸ ਰੰਦ ਕਿ ਜਿਹੜੀ ਇਹ ਲੜਾਈ ਮੈਂ ਬੰਦ ਨਹੀਂ ਕਰਨੀ, ਮੇਰਾ ਜਿਹੜਾ ਇਲਾਕਾ ਵਾਪਸ ਰਹਿੰਦਾ ਮੇਰੇ ਅੱਗੇ, ਉਹ ਮੈਂ ਉਸ ਇਲਾਕੇ ਹੀ ਕਲੀਅਰ ਕਰਨਾ। ਲੇਕਿਨ ਇਹਨੇ ਆਖਿਆ ਅਤੇ ਉਹਦੀ ਬਲਦੇਵ ਸਿੰਘ ਕੋਲ ਜਿਹੜਾ ਸਾਡੇ ਡਿਫੈਂਸ ਮਿਨਿਸਟਰ ਉਹਦੇ ਸਮਨ ਜਾਰੀ ਕਰਾਤੇ ਕਿ ਅਸੀਂ ਗ੍ਰਿਫਤਾਰ ਕਰ ਲਓ। ਇਸ ਗੱਲ ਦੀ ਜਿਹੜਾ ਜਿਸ ਵੇਲੇ ਪਤਾ ਲੱਗਾ ਬ੍ਰਿਗੇਡੀਅਰ ਸਾਹਿਬ ਕੀ, ਤਾਂ ਉਹਨੇ ਕੀ ਕੀਤਾ ਕਿ ਰਿਜ਼ਾਈਨ ਲੈ ਕੇ ਆਪਣੀ ਜੇਬ 'ਚ ਪਾ ਲਿਆ। ਜਿਸ ਵੇਲੇ ਜਿਹੜੀ CMP ਉਹ ਲੈ ਕੇ ਸਮਨ ਗਈ ਤਾਂ ਉਹਨੇ ਕੀ ਕੀਤਾ ਵੀ ਰਿਜ਼ਾਈਨ ਆਪਣਾ ਪੇਸ਼ ਕਰਦਾ, ਇਹ ਲਓ ਬਾਈ ਨੌਕਰੀ ਛੋੜ ਦਿੱਤੀ। ਇਸ ਤਰੀਕੇ ਕਿੰਨਾ ਜਿਹੜੀ ਇਹ ਕੋਈ ਸਾਜਿਸ਼ ਦੇ ਤਹਿਤ ਜਿਹੜਾ ਸਾਡਾ ਇਲਾਕਾ ਜਿਹੜਾ ਉਹ ਪਾਕਿਸਤਾਨ 'ਚ ਰਹਿ ਗਿਆ। ਅਗਰ ਉਸ ਵੇਲੇ ਪੰਡਿਤ ਨਹਿਰੂ ਜਾਂ ਡਿਫੈਂਸ ਮਿਨਿਸਟਰ ਸਾਡਾ ਜਾਂ ਫਿਰ ਲਾਰਡ ਮਾਊਂਟ ਬੈਟਨ ਜਾਂ ਜਿਹੜਾ ਸੈਨਾਪਤੀ ਹੈ ਸਰਫਰਾਂਸ ਬੋਚਰ, ਉਹ ਥੋੜ੍ਹੀ ਜਿਹੀ ਵੀ ਸਪੋਰਟ ਕਰਦੇ, ਥੋੜ੍ਹੀ ਜਿਹੀ ਵੀ ਗੱਲ ਕਰਦੇ ਅਤੇ ਉਹ ਇਲਾਕੇ ਦਾ ਰੱਖਣ ਨਹੀਂ ਪੈਣਾ ਸਾਡੀ ਫੌਜ, ਕਲੀਅਰ ਕਰਾ ਲੈਣਾ। ਇਹ ਬਜ਼ੁਰਗਾਂ ਨੇ ਜਿਹੜੀ ਇਹ ਸਾਨੂੰ ਬੜੀ ਵੱਡੀ ਜਾਣਕਾਰੀ ਦਿੱਤੀ ਕਿਉਂਕਿ ਇਹ ਬਜ਼ੁਰਗ ਜਿਹੜੇ ਨੇ ਇਹ ਪੂਰੇ ਇਤਿਹਾਸਕਾਰ ਨੇ, ਕਿਉਂਕਿ ਅਸੀਂ ਕਾਫੀ ਪਹਿਲਾਂ ਵੀ ਬਜ਼ੁਰਗਾਂ ਦਾ ਵੀਡੀਓ ਕੀਤੇ ਲੇਕਿਨ ਉਹ ਬਜ਼ੁਰਗਾਂ ਕੋਲੋਂ ਇੰਨਾ ਮਟੀਰੀਅਲ ਨਹੀਂ ਮਿਲਿਆ ਸਾਨੂੰ ਜਿੰਨਾ ਕਿ ਇਹ ਚੀਜ਼ ਸਭ ਕੋਲੋਂ ਮਿਲਿਆ, ਕਿਉਂਕਿ ਇਹਨਾਂ ਨੂੰ ਬਹੁਤ ਜ਼ਿਆਦਾ ਨਾਲਜ ਹੈ, ਇਹਨਾਂ ਨੇ ਜਿੰਨੀਆਂ ਵੀ ਗੱਲਾਂ ਦੱਸੀਆਂ ਨੇ ਸਾਨੂੰ ਸਾਰੀਆਂ ਟੈਕਨੀਕਲ ਗੱਲਾਂ ਨੇ, ਬਿਲਕੁਲ ਸੱਚ ਹੈ। ਤੋ ਹੁਣ ਅਸੀਂ ਇਹਨਾਂ ਤੋਂ ਕਿਉਂਕਿ ਵੀਡੀਓ ਜਿਹੜੀ ਕਾਫੀ ਲੰਬੀ ਹੋ ਜਾਏਗੀ, ਲੇਕਿਨ ਬਾਈ ਜਦੋਂ ਤੁਸੀਂ ਕਿਸੇ ਵੀ ਚੀਜ਼ ਦਾ ਇਤਿਹਾਸ ਲੈਣਾ ਤੁਹਾਨੂੰ ਇਤਿਹਾਸ ਦਾ ਫਿਰ ਕਾਫੀ ਜ਼ਿਆਦਾ ਗਹਿਰੇ ਜਾਣਾ ਪੈਂਦਾ। ਬਜ਼ੁਰਗੋ ਹੁਣ ਮੈਨੂੰ ਇਹ ਦੱਸੋ, ਇਹ ਤਾਂ ਇਤਿਹਾਸ ਤੁਸੀਂ ਪੂਰਾ ਦੱਸ ਦਿੱਤਾ, ਇਹਦੇ ਜਿਹੜੇ ਦੋਸ਼ੀ ਹੋ ਗਿਆ ਕਿ ਕੌਣ ਦੋਸ਼ੀ ਹੈ ਕੌਣ ਨਹੀਂ ਉਹ ਤਾਂ ਤੁਸੀਂ ਬਿਲਕੁਲ ਜਿਹੜਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਤਾ। ਹੁਣ ਮੈਂ ਚਾਹੁੰਦਾ ਕਿ ਤੁਸੀਂ ਸਾਨੂੰ ਇਹ ਦੱਸੋ ਕਿ ਬਾਈ ਜਦੋਂ ਤੋਂ ਉਹ ਕਿਹੜਾ ਟਾਈਮ ਸੀ, ਤੁਸੀਂ ਕੀ ਕਰ ਰਹੇ ਹੋ ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿ ਉਹਨੇ ਵਤਨ ਜਿਹੜਾ ਆ ਇੱਥੇ ਸਾਡਾ ਨਹੀਂ ਰਹਿਣਾ, ਹੁਣ ਸਾਨੂੰ ਇੱਥੋਂ ਨੱਠਣਾ ਪੈਣਾ, ਉਸ ਟਾਈਮ ਤੁਸੀਂ ਕੀ ਕਰ ਰਹੇ ਹੋ ਅਤੇ ਕਿੰਨੇ ਵਜੇ ਦਾ ਟਾਈਮ ਸੀ ਜਦੋਂ ਤੁਹਾਡੇ 'ਤੇ ਹਮਲਾ ਹੋਇਆ? ਦੇਖੋ ਜੀ, ਇਹ ਗੱਲ ਜਿਹੜੀ ਹੈ 22 ਅਕਤੂਬਰ 1947 ਦੀ ਹੈ ਔਰ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਮਗੀ ਕਿ ਉਸ ਦਿਨ ਐਤਵਾਰ ਦਾ ਦਿਨ ਹਾਂ। ਬਿਲਕੁਲ ਜੀ। ਅੱਛਾ, ਸ਼ਾਮ ਦਾ ਟਾਈਮ ਆ, ਉਸ ਵੇਲੇ ਜਿਹੜਾ ਸੂਰਜ ਜਿਹੜਾ ਗਰੂਬ ਹੋ ਚੁੱਕੇ ਦਾ, ਪਾਕਿਸਤਾਨ ਦੀ ਫੌਜ ਨੇ ਪੂਰੀ ਤਾਕਤ ਕਨੇ ਸਾਡੇ ਇਲਾਕੇ ਦੇ ਉੱਪਰ ਹਮਲਾ ਕਰਤਾ। ਉਹ ਇਹ ਕਰਦੇ ਸੀ ਕਿ ਕੁਛ ਐਸੇ ਉਹਦੇ ਕੋਲ ਇੱਥੇ ਆ ਰਹੇ ਜਿਹਦੇ ਕਿਨਾਂ ਅੱਗ ਲੱਗ ਜਾਂਦੀ ਸੀ, ਜਿਹਦੇ ਜਿਹਦੇ ਕੋਈ ਸਾਡੇ ਮਕਾਨ ਹੈ ਜਾਂ ਬਾਜਰਾ ਬੁਜਰੇ ਦੇ ਉਹਲੇ ਅਸੀਂ ਮੁਹਾਰੇ ਲਾਏ ਦੇ ਉਹਨਾਂ ਕੀ ਅੱਗ ਲੱਗ ਗਈ, ਯਕਦਮ ਘੰਟੇ 2 ਘੰਟੇ ਦੇ ਵਿੱਚ ਜਿਹੜਾ ਉਹ ਸਾਰਾ ਇਲਾਕਾ ਜਿਹੜਾ ਉਹ ਲਾਲ ਹੋ ਗਿਆ ਅਗਨੀ ਦੀ ਵਜ੍ਹਾ ਕਨੇ, ਇਲਾਕੇ ਦੇ ਵਿੱਚ ਹਾਹਾਕਾਰ ਮੱਚ ਗਈ। ਪਾਕਿਸਤਾਨੀ ਜਿਹੜੀ ਫੌਜ ਸੀ ਉਹ ਇਤਨੀ ਸਪੀਡ ਕਨੇ ਸ਼ਾਇਦ ਕਿ 3-4 ਘੰਟੇ ਦੇ ਅੰਦਰ ਸਾਰਾ ਇਲਾਕਾ ਉਹਨੇ ਘੇਰ ਲਿਆ, ਔਰ ਉਹਦੇ ਵਿੱਚ ਇਤਨੀ ਸਾਡੀ ਮਤਲਬ ਹੈ ਕਿ ਸਾਡਾ ਪ੍ਰਾਪਰਟੀ, ਸਾਡੀ ਜਾਨਵਰ, ਸਾਡੇ ਬੰਦੇ, ਇਨਸਾਨ, ਬੱਚੇ, ਨੌਜਵਾਨ, ਕੁੜੀਆਂ, ਬੱਚੇ, ਜਵਾਨ, ਬਜ਼ੁਰਗ, ਜਿਹਨੇ ਇਤਨੀ ਜ਼ਿਆਦਾ ਕੈਜੁਅਲਿਟੀ ਹੋਈ ਹੈ ਕਿ ਜਿਹੜੀ ਉਸ ਵੇਲੇ ਸਾਡੇ ਬਰਦਾਸ਼ਤ ਤੋਂ ਬਾਹਰ ਆ। ਲੇਕਿਨ ਇਹ ਹੈ ਕਿ ਇਸ ਤਰ੍ਹਾਂ ਖੱਜਲ ਖਰਾਬ ਹੋ ਗਏ, 2-4 ਦਿਨ 5 ਦਿਨ ਕਰ ਕਰਾ ਕੇ ਤਾਂ ਅਸੀਂ ਬੜੀ ਮੁਸ਼ਕਲ ਜਿਹੜਾ ਹੈ ਕਿ ਉਸ ਇਲਾਕੇ 'ਚੋਂ ਬਚ ਕੇ ਨਿਕਲੇ। ਸਾਡਾ ਜਿਹੜਾ ਕਮ ਸੇ ਕਮ ਕੋਈ ਸਾਡੇ ਛੋਟੇ ਜਿਹਾ ਇਲਾਕਾ ਉਹਦੇ 'ਚ 1500 ਆਦਮੀ ਸਾਰਾ ਮਾਰਿਆ ਗਿਆ, ਔਰ ਸਾਡੀ ਅਸੀਂ ਆਸ ਬੇਕਾਰ ਹੋ ਗਏ, ਰਿਫਿਊਜੀ ਬਣ ਗਏ, ਫਿਰ ਖੱਜਲ ਖਰਾਬ ਹੋ ਗਿਆ, ਅਸੀਂ ਜੰਮੂ ਪੁੱਜੇ। ਤਾਂ ਉਸ ਵੇਲੇ ਮਾੜਾ ਸਾਹਿਬ ਦਾ ਰਾਜ ਹਾਲ ਹੈ, ਸ਼ੇਖ ਜਿਹੜਾ ਉਸ ਵੇਲੇ ਤਾਕਤ ਜਾ ਕੇ ਇਹਦਾ, ਪਾਵਰ ਜਾ ਕੇ ਇਹਦਾ, ਅਤੇ ਮਾੜਾ ਸਾਹਿਬ ਜਿਹੜੇ ਨੇ ਉਹ ਉਸ ਵੇਲੇ ਸਮਝ ਲਓ ਕਿ ਉਹਦੀ ਕੋਈ ਪਾਵਰਲੈਸ ਸੀ। ਬਿਲਕੁਲ। ਅਤੇ ਇਹ ਹੈ ਕਿ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ 1 ਦਸੰਬਰ 1947 ਕੀ ਮਾੜਾ ਸਾਹਿਬ ਨੇ ਰੇਡੀਓ ਪਰ ਆਪਣਾ ਭਾਸ਼ਣ ਦਿੱਤਾ। ਇਹ ਰਣਬੀਰ ਹਾਈ ਸਕੂਲ ਹੈ ਸਾਡਾ, ਉੱਥੇ 2 ਕਮਰੇ ਦੇ
सरदार पटेल ने मतलब ये बंदोबस्त कराया हा कि पब्लिक की महाराज जी आख्या कि पब्लिक की थोड़ा जहा हौसला उदा बनाओ भी अस ठीक ठाक हाँ जो तुम कुछ किसी का खतरा नहीं अस चंगा माड़ा काम जरा चला गए। लेकिन है कि फिर ये शेख मोहम्मद अब्दुल्ला क्योंकि उन्हें कि 5 मार्च 1948 महाराज साहब ने गए जी मैंने वो करते था प्रधानमंत्री डिकलेयर वो आप ही हो गया बिल्कुल। तो महाराज साहब जोड़े ये मजबूर हो गए वो फिर 20 जून 1949 की वो मतलब हमेशा वास्ते तो चल के बॉम्बे चले गए और सारी जी फिर हुकूमत जी हुई थी ये अंडर आ गई। फिर यह है कि 1951 शेख मोहम्मद अब्दुल्ला ने साड़ी रियासत इलेक्शन करवाती वो फिर दोबारा प्राइम मिनिस्टर बन गया। तो यह कि अदों तो उस बाद यह कि साड़ी गौरमेंट ने लोकल गौरमेंट समझ लो या गौरमेंट ऑफ इंडिया उन्हें साड़े कैंप लाए कैंपें के बच्चे लोगों ने रखिया कुछ लोग जोड़े बार पिंड कुदै कुदै बह गए। फिर बाद 1951 की उन्हें साड़ा फसाओ किया और उस वे फिर असं जिन्हें साढ़े देवी बटाले लोग हाँ ये साढ़े इलाके तहसील रणबीर समुरा या जोड़ा इलाका साढ़ा रामगढ़ साइड है इधर साढ़े लोगों को बसाया गया अदू तो अस इतने बैठे हाँ। ये दोस्तों बजुर्ग जड़े ने इन्होंने सानू चानना पाया अपने पूरे सफर के उत्ते। मैं चाहना बजुर्गो हूँ असं जिस पिंड बैठे हाँ इस पिंड का ना है सतराइए ही लगा लो तुम सतराइए के नाल ही एक छोटा जहा पिंड है सिदड़े सतराइए सेम ही है जी एक ही चीज़ है सतराइए। एक वटाला दे विच एक दरगाह है जी दरगाह जी पीर मोगा नाथदी है बहुत अच्छी दरगाह है लेकिन उन्हों की दरगाह के उत्तों ही इतने जड़ी है दरगाह लिया गई और सतराइए के जड़ा है वह बहुत व्डा अज की डेट के एक मेला कराया जाता है पीर मोगा नाथ जी का जड़ा कि उत्थे तुसी अपना बटाला दे विच भी अच्छी जगह है। तो और मेरी ये रिक्वेस्ट है लोगों नू कि प्लीज़ ये जड़े बजुर्ग ने कोई भी अपना मेरा वीर इन्हां दी गल जड़ी है वह बड़ी एक सेंसिटिव गल है कि देखो असी जिथे अपना जड़े पाकिस्तान लोग ने या पाकिस्तान की जी सरकार है उन्होंने आजाद कश्मीर कहती है लेकिन अगर तुसी आजाद कश्मीर करवाते हो कहते हो इस चीज़ को तो यह बजुर्ग कौन ने यह माइग्रेट ने लोग यह अपना वतन छड़ के अज इतने बेचारे बैठे ने और 34-35 हज़ार की जी पापूलेशन का जो कुंभा ही वह माइग्रेट होया 1947 के उन्होंने तुम जरा अपना आजाद कश्मीर कहते हो क्योंकि ये बजुर्गों की जी है वो जगह जी है बजुर्गों की है बजुर्ग जड़े ने बहुत ज़्यादा मिस करते हैं साडा ये स्टोरियां करन दा यही मतलब है कि जी न्यू जनरेशन है उन्होंने पता लगे कि साड़ियाँ रूट्स जड़ियाँ साड़ियाँ जड़ा ना वो कित्थे ने ते साडे बजुर्गों ने किन्ने जड़े ने वो मुश्किलां जड़ियाँ ना वो तय करके अपना सफ़र जड़ा वो शुरू किया ते बहुत अच्छी पापा जी उन्होंने मैनू जानकारी दिती है और पापा जी बहुत बहुत तुहाडा बहुत बहुत धन्यवाद क्योंकि ऐसे जड़े बजुर्ग ने हीरे सानू बहुत ज़्यादा जरूरत है तुहाडी क्योंकि तुसी बहुत ज़्यादा जो साडी न्यू जनरेशन नू सिखण वास्ते जिहड़ियां गल्लां ने सानू इतिहास दा जिहड़ा है वो चानना पाया। बाबा मोगा नाथ दे बारे च कुछ सुनना चाहते हो? हाँ बाबा जी दे बारे च जरूर सानू दसो क्योंकि ये चीज़ जिहड़ी है मैं चाहना कि वायरल होए ये लोग सारे उधर भी देखण सारे। देखो जी जिथों तक ये सवाल है पीर मोगा नाथ जी का असल जी गल है कि ये पीर नहीं हैं ये इंदौर मैं इनकी शिवजी मनना क्योंकि मेरे को काफ़ी इतिहास है इनका। वेरी गुड। ये पीर शब्द जरा इस वास्ते उन्हें इस्तेमाल किया कि जिस मतलब साढ़े साढ़ा एक बजुर्ग है अहमद शाह अब्दाली ने 1756 साढ़े इलाके देवी बटाले पर हमला किया तो उद्दा एक नौजवान जोड़ा हा वो फड़ के लै गए गुजरात जो उन्हें बंद बंद करता उस वेले जो जिसी पीर मोगन आखदा ने ये उस वे इस पहला इतिहास ही गल आखद कि अपना सियालकोट का राजा होया है सलवान खान। अच्छा। सलवान खान की कोई वो नहीं है संतान कोई नहीं उनकी राणी जी अशरा ही वो गुरु गोरखनाथ की भगती करती ही उनका पूजा पाठ करती ही तो गुरु गोरखनाथ की पता लगा इस चीज़ का वो चल गए सियालकोट आए तो उन्हें राणी की पूछा कि राणी तू मेरी इतनी पूजा पाठ करनी है भगती करनी है 10 दिन मतलब तू कह चाहनी है तो उस वेला राणी अशरन ने आख्या कि गुरु जी साढ़े घर औलाद कोई नहीं है तो मेहरबानी करो तो सारा जी है साढ़े घर औलाद होनी चाहिए है। तो गुरु गोरखनाथ जोड़े ये 70-75% आपू शिवजी महाराज ये हो उस वे उन्हें वरदान दिता हा कि राणी अशरना तेरा घर पुत्र होगा तो वोदा ना जरा पूर्ण रखना है लेकिन रहेगा वो 12 साल उस तो बाद चला जाएगा
ਬਾਰਾਂ ਉਹਦਾ ਘਰ ਪੁੱਤਰ ਹੋਇਆ ਔਰ 12 ਸਾਲ ਰਿਹਾ। ਉਸ ਤੋਂ ਬਾਅਦ ਉਹ ਗੁਰੂ ਗੋਰਖ ਨਾਥ ਕੋਲ ਟਿੱਲਾ ਚਲਾ ਗਿਆ, ਟਿੱਲਾ ਜਿਹੜਾ ਕਿ ਪਾਕਿਸਤਾਨ 'ਚ ਹੈ। ਫਿਰ 12 ਸਾਲ ਜਿਹੜਾ ਪੂਰਨ ਭਗਤ ਜਿਹੜਾ ਉਹ ਗੁਰੂ ਗੋਰਖ ਨਾਥ ਕੋਲ ਰਿਹਾ। ਜਿਸ ਵੇਲੇ ਗੁਰੂ ਜੀ ਨੇ ਦੇਖਿਆ ਕਿ ਇਹ ਵਾਕਿਆ ਸ਼ਿਵਜੀ ਦਾ ਅੰਸ਼ ਹੈ, ਸ਼ਿਵਜੀ ਹੈ, ਤਾਂ ਉਹਨੇ ਉਸੀ ਬਾਬਾ ਸਹਿਜਨਾਥ ਨਾਂ ਦਿੱਤਾ। ਨਾਂ ਦੇ ਕੇ ਤਾਂ ਉਹਨੇ ਜਿਹੜਾ ਆਪਣੇ ਕੋਲ ਥਾਪੀ ਦੇ ਕੇ ਤਾਂ ਭੇਜਤਾ ਕਿ ਜਾ ਬਈ ਸਹਿਜਨਾਥ ਇਸ ਵੇਲੇ ਲੋਕਾਂ ਦੀ ਜਾ ਕੇ ਸੇਵਾ ਕਰ। ਉਸ ਜ਼ਮਾਨੇ ਕੋਈ ਡਾਕਟਰ ਨਹੀਂ ਹੁੰਦਾ, ਕੋਈ ਵੈਦ ਨਹੀਂ ਹੁੰਦਾ, ਅਤੇ ਇਹ ਜਿਹੜੇ ਜੋਗੀ ਲੋਕ ਇਹ ਲੋਕ ਜਿਹੜੇ ਲੋਕ ਫਾਂਡੇ ਝਾਂਪੇ ਜਾਂ ਧਾਗੇ ਛਾਗੇ ਪਾਉਂਦੇ ਸੀ। ਫਿਰ ਇਹ ਸਹਿਜਨਾਥ ਹੋਣੇ ਜਗ੍ਹਾ ਜਗ੍ਹਾ ਮਤਲਬ ਆਪਣੇ ਵੱਖਰੇ ਵੱਖਰੇ ਰੂਪ ਲਏ ਨੇ, 7-8 ਜਗ੍ਹਾ। ਅਤੇ ਇਸ ਤਰੀਕੇ ਕਿੰਨੇ ਜਿਸ ਵੇਲੇ ਸਾਡਾ ਉਸ ਜਵਾਨ ਕੀ ਉੱਥੇ ਬੰਦ ਕੀਤੇ ਦਾ ਗੁਜਰਾਤ 'ਚ, ਉਹਨੇ ਇਸੀ ਬਾਬਾ ਸਹਿਜਨਾਥ ਕੀ ਯਾਦ ਕੀਤਾ ਕਿ ਮਹਾਰਾਜ ਮੈਂ ਇੱਥੇ ਫਸੇ ਦਾਂ ਅਤੇ ਮੇਰੇ ਵੱਲ ਕਿਰਪਾ ਕਰੋ ਕਿ ਇਸ ਜਗ੍ਹਾ ਤੋਂ ਕੱਢੋ। ਉਸ ਹਾਲਾਤ ਇਹ ਕਿ ਬਾਬਾ ਸਹਿਜਨਾਥ ਜੀ ਨੇ, ਉਹ ਸ਼ਕਤੀ ਨੇ ਉਸੀ ਉਸ ਜੇਲ੍ਹ 'ਚੋਂ ਕੱਢਿਆ। ਕੱਢ ਗਿਆ ਤਾਂ ਬਟਾਲਾ ਜਿਹੜੀ ਜਿੱਥੇ ਜਗ੍ਹਾ ਸੀ ਬਾਬਾ ਮੋਗਾ ਨਾਥ ਜੀ ਦੀ, ਉਸ ਜਗ੍ਹਾ ਆ ਗਿਆ, ਉਹ ਛੋੜਿਆ। ਉਹ ਜਿਹੜਾ ਆਦਮੀ ਹੈ, ਨੌਜਵਾਨ ਹਾਂ, ਉਸ ਨੌਜਵਾਨ ਨੇ ਉਸੀ ਪੁੱਛਿਆ ਰਾਤ ਦੇ ਹਨੇਰੇ 'ਚ, ਰਾਤ ਹੀ ਉਸ ਵੇਲੇ, ਕਿ ਮਹਾਰਾਜ ਤੁਸੀਂ ਕਿਹਾ ਚੀਜ਼ ਹੋ, ਇਹ ਕਿਹੜੀ ਜਗ੍ਹਾ? ਉਸ ਵੇਲੇ ਉਹਨੇ ਦੱਸਿਆ ਕਿ ਮੇਰਾ ਨਾਮ ਮੋਗਾ ਨਾਥ ਹੈ ਔਰ ਇਹ ਜਗ੍ਹਾ ਜਿਹੜੀ ਤੇਰਾ ਇਲਾਕਾ ਹੈ, 2 ਕਿਲੋਮੀਟਰ ਪਿੱਛੇ ਜਾ ਕੇ ਅਤੇ ਸੱਜਾ ਹੱਥ ਤੇਰਾ ਗ੍ਰਾਂ ਹੈ, ਅਤੇ ਤੂੰ ਮਤਲਬ ਹੈ ਕਿ ਆਸਤਾ ਆਸਤਾ ਚੱਲਦਾ ਉੱਥੇ ਚਲਾ ਜਾ। ਉਸ ਪਰ ਉਹ ਨੌਜਵਾਨ ਨੇ ਪੁੱਛਿਆ ਕਿ ਮਹਾਰਾਜ ਗੱਲ ਇਹ ਹੈ ਕਿ ਤੁਸੀਂ ਮੇਰੀ ਜਾਨ ਬਚਾਈ ਹੈ ਅਤੇ ਤੁਸੀਂ ਦੱਸੋ ਵੀ ਮੈਂ ਕਿਆ ਸੇਵਾ ਕਰਾਂ ਤੁਸੀਂ ਦੀ? ਉਹਨੇ ਕਿਹਾ ਭਾਈ ਮੈਂ ਛਿੰਜ ਦੇਖਣ ਦਾ, ਪਹਿਲਵਾਨੀ ਦੀ ਕੁਸ਼ਤੀਆਂ ਦੇਖਣ ਦਾ ਸ਼ੌਕ ਹੈ। ਅਗਰ ਤੁਸੀਂ ਅੱਜ 9ਵਾਂ ਸ਼ਰਾਧ ਹੈ ਅਤੇ ਅਗਰ ਮਤਲਬ ਹੈ ਕਿ ਤੁਸੀਂ ਕਰ ਸਕਦੇ ਹੋ ਅਤੇ ਹਰ ਸਾਲ 9ਵੇਂ ਸ਼ਰਾਧ ਮੇਰੇ ਨਾਂ ਦੀ ਜਿਹੜੀ ਛਿੰਜ ਹੋਣੀ ਚਾਹੀਦੀ ਹੈ। ਉਸ ਵੇਲੇ ਉਸ ਨੌਜਵਾਨ ਨਹਾਉਣ ਕਰਦੀ, ਉਹਨਾਂ ਕਿਹਾ ਠੀਕ ਹੈ ਜੀ, ਮੈਂ ਔਰ ਮੇਰੀ ਸੰਤਾਨ ਜਿਹੜੀ ਅੱਗੇ ਚਲੇਗੀ ਚੇਬ ਰਾਜਪੂਤ, ਉਹ ਹਮੇਸ਼ਾ ਹਮੇਸ਼ਾ ਵਾਸਤੇ ਰਹਿੰਦੀ ਦੁਨੀਆ ਤੱਕ ਤੁਸੀਂ ਇਹਦੇ ਨਾਂ ਦੀ ਛਿੰਜ ਕਰਾ ਕਰੇਗੀ। ਇਹ 1756 ਤੋਂ ਲੈ ਗਿਆ ਅੱਜ ਤੱਕ ਸਾੜੀ ਕੌਮ ਜਿਹੜੀ ਹੈ, ਜ਼ਰੂਰੀ ਨਹੀਂ ਹੈ ਕਿ ਚੇਬ ਰਾਜਪੂਤ ਗਿਆ, ਮਤਲਬ ਉਸ ਇਲਾਕੇ ਦੀ ਜਿਤਨੀ ਆਬਾਦੀ ਸੀ, ਚਾਹੇ ਸਾਡੇ ਜਾਟ ਭਰਾ ਹੈ, ਚਾਹੇ ਹਰੀਜਨ ਹੈ, ਚਾਹੇ ਕੋਈ ਮਤਲਬ ਇਰਦ ਗਿਰਦ ਕੋਈ ਮਾੜਾ ਮੋਟਾ ਕੋਈ ਮੁਸਲਮਾਨ ਹਾਂ, ਦੂਸਰੀਆਂ ਕੌਮਾਂ ਹੀ ਹਾਂ, ਅਸ ਜੁਆਇੰਟਲੀ ਸਾਰੇ ਇਕੱਠੇ ਹੋ ਗਏ ਤਾਂ ਅਸ ਬਟਾਲਾ ਛਿੰਜ ਕਰਾਉਂਦੇ ਰਹੇ ਹਾਂ। ਅਤੇ ਬਟਾਲੇ ਵਿੱਚ ਉਜੜੇ ਅਤੇ ਫਿਰ ਇਹ ਹੈ ਕਿ 4-5 ਸਾਲ ਅਸ ਖੱਜੇ ਗਲਾ ਪਾਉਂਦੇ ਰਹੇ। ਫਿਰ ਇਸ ਇਲਾਕੇ 'ਚ ਨਵੇਂ ਸ਼ਹਿਰ 'ਚ ਅਸ 1951 ਜਾ ਕੇ ਆਬਾਦ ਹੋਏ ਹਾਂ ਔਰ ਪਹਿਲੀ ਛਿੰਜ ਅਸੀਂ 1953 'ਚ ਕਰਾਈ ਇੱਥੇ। ਉਸ ਤੋਂ ਬਾਅਦ ਛਿੰਜਾਂ ਦਾ ਜਿਹੜਾ ਸਿਲਸਿਲਾ ਜਾਰੀ ਹੈ ਔਰ ਸਾਡੇ ਲੋਕ ਜਿਹੜੇ ਨੇ ਜਿਤਨੇ ਵੀ ਇਲਾਕੇ ਦੇ ਉਸ ਲੋਕ ਦੇ, ਚਾਹੇ ਹਰੀਜਨ ਹੈ, ਚਾਹੇ ਜਾਟ ਹੈ, ਚਾਹੇ ਰਾਜਪੂਤ ਹੈ, ਚਾਹੇ ਬ੍ਰਾਹਮਣ ਹੈ, ਚੀਰ ਹੈ, ਜਿੰਨੀਆਂ ਵੀ ਕੌਮਾਂ ਆਈਆਂ, ਅੱਜ ਤੱਕ ਮਤਲਬ ਹੈ ਕਿ ਖੁਸ਼ੀ ਖੁਸ਼ੀ ਔਰ ਬੜੇ ਜਜ਼ਬੇ ਕੰਨੇ, ਬੜੇ ਜੋਸ਼ ਕੰਨੇ ਇਹ ਜਿਹੜੀ ਇਹਨੂੰ ਮੈਂ ਸਲਾਹ ਹਰ ਸਾਲ ਆਪਣੀ ਸ਼ਿੰਜਾਸ ਕਰਾਉਂਦੇ ਹਾਂ ਬਾਬਾ ਜੀ ਦੀ। ਵੈਰੀ ਗੁੱਡ। ਹੋਰ ਇਹ ਹੈ ਕਿ ਇਹ ਮੁਸਲਮਾਨ ਨਹੀਂ ਹੈ, ਇਹ ਸ਼ਿਵਜੀ ਮਹਾਰਾਜ ਨੇ, ਵੈਰੀ ਗੁੱਡ, ਇਹ ਹਿੰਦੂ ਹਨ। ਇਹਨੇ ਕਿ ਪੀਰ ਨਹੀਂ ਆਖਣਾ, ਮੈਂ ਪੀਰ ਆਖਣਾ ਦੋਸ਼ ਸਮਝਾਂਗਾ, ਪੀਰ ਕਿਉਂ ਇਹਨੇ ਕਿ ਆਖਿਆ ਗਿਆ? ਉਸ ਵੇਲੇ ਹਿੰਦੁਸਤਾਨ ਪਰ ਸਾਡਾ ਮੁਸਲਮਾਨ ਦਾ ਰਾਜ ਆ, ਤੋ ਮੁਸਲਮਾਨ ਸਾਡੇ ਬਟਾਲੇ ਦਾ ਇਰਦ ਗਿਰਦ ਦੀ ਆਬਾਦੀ ਬੜੀ ਸੀ, ਸਾਡੀ ਆਬਾਦੀ ਬਹੁਤ ਘੱਟ ਸੀ, ਤਾਂ ਉੱਥੇ ਮੁਸਲਮਾਨ 2 ਕੋਈ ਆ ਕੇ ਬਹਿ ਗਏ। ਇਹਨੇ ਲੋਕ ਯਾਦ ਹੈ ਕਿ ਜਿੱਥੇ ਕੁਛ ਮਾੜਾ ਮੋਟਾ ਹੋਇਆ ਉਹ ਆ ਕੇ ਹਰਾ ਕੱਪੜਾ ਪਾਉਂਦੇ ਅਤੇ ਬਹਿ ਜਾਂਦੇ, ਕਬਜ਼ਾ ਕਰ ਲੈਂਦੇ, ਕਮਾਈ ਤਾਂ ਕਰਦੇ ਨਹੀਂ, ਗ੍ਰਾਈ ਕਰਕੇ ਰੋਟੀ ਖਾਂਦੇ ਨੇ, ਅਤੇ ਉੱਥੇ ਬਹਿ ਗਏ ਤਾਂ ਸਾਡੇ ਲੋਕ ਜਿਹੜੇ ਸਾਡੀ ਮਰਾਠੀ ਅਸ ਬੜੇ ਘੱਟ ਹੀ ਹਾਂ ਅਤੇ ਡਰਦੇ ਸਾਡੇ ਲੋਕ ਬੋਲੇ ਨਹੀਂ, ਬਿਲਕੁਲ ਬਿਲਕੁਲ, ਤਾਂ ਇੱਕ ਰੋਟੀ ਜੀ ਬਣ ਗਈ ਅਤੇ ਲੋਕਾਂ ਦੇ ਜਵਾਨ ਵਰ ਆ ਗਏ ਜੀ, ਪੀਰ ਮੰਗਵਾ ਨਾਥ, ਪੀਰ ਮੰਗਵਾ ਨਾਥ। ਦੇਖੋ ਨਾ ਇਹ ਬਿਲਕੁਲ ਸਾਫ਼ ਸੁਥਰੀ ਗੱਲ ਹੈ ਕਿ ਜਿੱਥੇ ਨਾਥ ਆ ਗਿਆ ਲਫ਼ਜ਼ ਉੱਥੇ ਪੀਰ ਦਾ ਕਿਆ ਮਤਲਬ ਹੈ? ਬਿਲਕੁਲ। ਅੱਛਾ, ਇਹਦਾ ਇਹ ਥੋੜ੍ਹਾ ਕਿ ਕੁਛ ਆਦਮੀ ਦੇ 2 ਮਜ਼ਹਬ ਹੁੰਦੇ ਨੇ, ਬਿਲਕੁਲ, ਕੰਨਿਆ ਹਿੰਦੂ ਕੰਨਿਆ ਮੁਸਲਮਾਨ, ਬਿਲਕੁਲ ਬਿਲਕੁਲ, ਸਾਫ਼ ਸਫਾਈ ਗੱਲ ਹੈ। ਦੂਸਰੀ ਉਹਨੇ ਦੱਸਿਆ ਕਿ ਅੱਜ ਜਿਹੜਾ 9ਵਾਂ ਸ਼ਰਾਧ ਹੈ, 9ਵਾਂ ਸ਼ਰਾਧ ਸ਼ਰਾਧ ਜਿਹੜੇ ਸਿਰਫ ਹਿੰਦੂ ਲੋਕ ਕਰਦੇ ਨੇ, ਬਿਲਕੁਲ, ਨਾ ਸਿੱਖ ਕਰਦੇ ਨਾ ਮੁਸਲਮਾਨ ਕਰਦੇ, ਬਿਲਕੁਲ ਬਿਲਕੁਲ, ਇਹ 2 ਲਫ਼ਜ਼ ਬਿਲਕੁਲ ਸਪਸ਼ਟ ਹੈ, ਬਿਲਕੁਲ, ਕਿ ਬਾਬਾ ਮੋਗਾ ਨਾਥ ਜੀ ਹਿੰਦੂ ਹਨ, ਬਿਲਕੁਲ, ਮੁਸਲਮਾਨ ਨਹੀਂ ਹਨ। ਔਰ ਅੱਜ ਵੀ ਮੈਂ ਲੋਕਾਂ ਆਪਣੇ ਬਰਾਦਰੀ ਕੀ ਗੱਲ ਆਖਾਂਗਾ ਔਰ ਇਸ ਤੋਂ ਪਹਿਲਾਂ ਵੀ ਕਿਹਾ ਮੈਂ ਆਖ ਚੁੱਕਾਂ ਕਿ ਪੀਰ ਦਾ ਸ਼ਬਦ ਹਟਾ ਦਿਓ। ਅਗਰ ਸਾਡਾ ਪ੍ਰਾਈਮ ਮਿਨਿਸਟਰ ਮੋਦੀ 500 ਸਾਲ ਸਾਡੀ ਜਿਹੜੀ ਅਯੁੱਧਿਆ ਦੇ ਵਿੱਚ ਸ਼੍ਰੀ ਰਾਮ ਦਾ ਮੰਦਿਰ ਆ ਜਿਸੀ ਹੁਣੇ ਕਨਵਰਟ ਕਰ ਗਿਆ ਤਾਂ ਉਸਦੀ ਮਸਜਿਦ ਬਣਾਤੀ ਔਰ ਉਸਨੇ 500 ਸਾਲ ਬਾਅਦ ਉਹ ਮੁਸਲਮਾਨ ਭਰਾ ਜਿਹੜੇ ਹਿੰਦੁਸਤਾਨ ਦੇ ਉਹਨੇ ਕੀ ਸਮਝਾਇਆ? ਉਹਨੇ ਕਿਹਾ ਭਲੇ ਲੋਕੋ ਇਹ ਸਾਡੇ ਪ੍ਰਭੂ ਦੀ ਜਗ੍ਹਾ, ਇਹ ਸਾਡੇ ਪ੍ਰਭੂ ਦਾ ਘਰ ਹੈ, ਸਾਡੇ ਪ੍ਰਭੂ ਦਾ ਮੰਦਿਰ ਹੈ, ਤੁਸੀਂ ਆਪਣਾ ਹਿਸਾਬ ਕਿਤਾਬ ਚੁੱਕੋ। ਉਹਨੇ 4 ਕਮਾਂ ਜ਼ਮੀਨ ਦਿੱਤੀ, ਭਾਈ ਜਾਓ ਤੁਸੀਂ ਆਪਣੇ ਆਪਣੀ ਜਗ੍ਹਾ ਮਸਜਿਦ ਬਣਾ ਲਓ, ਇਸ ਜਗ੍ਹਾ ਵੀ ਛੋੜ ਦਿਓ। ਮੁਸਲਮਾਨ ਇਤਨੀ ਸਮਝ ਤੋਂ ਕੰਮ ਲਿਆ, ਉਹਨੇ ਉੱਠ ਗਿਆ, ਉਹਨਾਂ ਕਿਹਾ ਠੀਕ ਹੈ ਬਿਲਕੁਲ ਜੀ, ਇਹ ਤੁਹਾਡੀ ਜਗ੍ਹਾ, ਤੁਸੀਂ ਸਾਂਭੋ। 500 ਸਾਲ ਬਾਅਦ ਉਹਨੇ ਸਾਡੇ ਪ੍ਰਭੂ ਕੀ ਵਾਪਸ ਉਸ ਮੰਦਿਰ 'ਚ ਲਿਆਂਦਾ।
ਅਤੇ ਕਿਹਾ ਅਸੀਂ ਇਹ ਪੀਰ ਦਾ ਸ਼ਬਦ ਜਿਹੜਾ ਇਹ ਨਹੀਂ ਭੁੱਲ ਸਕਦੇ। ਇਸ ਕਰਕੇ ਅਸੀਂ ਪੀਰ ਆਖਣਾ ਜਿਹੜਾ ਜੁਰਮ ਹੈ, ਇਹ ਸਾਡਾ ਦੇਵਤਾ ਹੈ, ਇਹ ਸ਼ਿਵਜੀ ਮਹਾਰਾਜ ਨੇ। ਬਿਲਕੁਲ ਜੀ, ਇਹ ਪਾਪਾ ਜੀ ਉਹਨੇ ਜਿਹੜੇ ਕਾਰਨ ਹੈ ਇਹਨਾਂ ਨੂੰ ਪੂਰੀ ਜਾਣਕਾਰੀ ਹੈ, ਇਹ ਜਿਹੜੀ ਵੀ ਗੱਲ ਕਰ ਰਹੇ ਨੇ ਇਹ ਇਸ ਗੱਲ ਦਾ ਵਜਨ ਹੈ, ਕਿਉਂਕਿ ਇਹਨਾਂ ਨੇ ਪੂਰਾ ਜਿਹੜਾ ਇਤਿਹਾਸ ਉਹਨੂੰ ਖੰਗਾਲਿਆ, ਉਹਦੇ ਬਾਅਦ ਇਹ ਗੱਲ ਕਰ ਰਹੇ ਨੇ। ਇਹਨਾਂ ਦੀ ਗੱਲ ਕੋਈ ਹਵਾ 'ਚ ਨਹੀਂ ਹੈ, ਇਹਨਾਂ ਦੀ ਗੱਲ ਜਿਹੜੀ ਵੀ ਹੈ ਉਹ ਡਾਕੂਮੈਂਟਲੀ ਗੱਲ ਹੈ। ਤਾਂ ਮੈਂ ਆਪਣੇ ਦੋਸਤਾਂ ਨੂੰ ਇਹੋ ਅਪੀਲ ਕਰਨਾ, ਜਿੰਨੀ ਵੀ ਸਾਡੀ ਆਡੀਅੰਸ ਹੈ, ਕਿ ਇਹ ਸਾਡੀ ਜਿਹੜੀ ਆਪਣਾ ਇਹ ਸਟੋਰੀ ਹੈ ਇਹ ਲੰਬੀ ਜ਼ਰੂਰ ਹੋ ਗਈ ਹੈ, ਲੇਕਿਨ ਇਹ ਸਟੋਰੀ ਤੋਂ ਅਸੀਂ ਬਹੁਤ ਜ਼ਿਆਦਾ ਕੁਛ ਸਿੱਖਿਆ। ਤੋ ਮੇਰੇ ਵੀਰੋ, ਇਹ ਆਪਣਾ ਭਾਬਾ ਜੀ ਹੋਰਾਂ ਨੇ ਸਾਨੂੰ ਦੱਸਿਆ, ਕਿਉਂਕਿ ਇਹ ਜਿਹੜੀ ਦੰਗਲ ਹੈ ਜਿਹੜਾ ਇਹ ਆਰਸਪੁਰਾ ਦੇ ਵਿੱਚ, ਅਸੀਂ ਇੱਥੇ ਬੈਠੇ ਹਾਂ ਜੰਮੂ ਕਸ਼ਮੀਰ ਦੇ ਆਰਸਪੁਰਾ ਦੇ ਵਿੱਚ, ਇਹ ਆਰਸਪੁਰਾ ਦਾ ਕਿ ਇਹ ਜੰਮੂ ਦਾ ਸਭ ਤੋਂ ਵੱਡਾ ਦੰਗਲ ਜਿਹੜਾ ਹੈ ਇਹ ਮੰਨਿਆ ਜਾਂਦਾ। ਇਹ ਜਿਹੜਾ ਐਟ ਪ੍ਰੈਜੈਂਟ ਸਤਰਾਈਆਂ ਪਿੰਡ ਜਿਹੜਾ ਇੱਥੋਂ ਦੇ ਜਿਹੜੇ ਲੋਕਾਂ ਦੇ ਜਿਹੜਾ ਮੇਨ ਸੰਯੋਗ ਰਹਿੰਦਾ ਸਤਰਾਈਆਂ ਦੇ ਪਿੰਡ ਦਾ ਰਹਿੰਦਾ, ਬਾਕੀ ਅਗਲੇ ਪਿਛਲੇ ਲੋਕ ਵੀ ਪੂਰੀ ਇਹਦੇ 'ਤੇ ਕਰਦੇ ਨੇ ਆਪਣਾ ਮਦਦ ਕਰਦੇ ਨੇ, ਲੇਕਿਨ ਸਤਰਾਈਆਂ ਤੋਂ ਖਾਸ ਕਰਕੇ ਜ਼ਿਆਦਾ ਰਹਿੰਦਾ। ਇਹ ਐਜ ਪ੍ਰੈਜੈਂਟ ਜਿਹੜਾ ਸਾਡੇ ਇੱਥੇ ਘਤਵਾਣਾ ਟਿੱਬਾ ਪਿੰਡ ਹੈ, ਉੱਥੇ ਦੰਗਲ ਕਰਾਇਆ ਜਾਂਦਾ ਹਰ ਸਾਲ ਨੌਵੇਂ ਸਰਾਧ ਦੇ ਵਿੱਚ। ਤੋ ਮੇਰੀ ਅਪੀਲ ਹੈ ਸਾਰੇ ਯੂਥ ਨੂੰ ਕਿ ਇਹ ਬਜ਼ੁਰਗਾਂ ਨੇ ਜਿਹੜੀ ਨਾਲ ਨਾਲ ਸਾਨੂੰ ਦੰਗਲ ਦੀ ਵੀ ਪੂਰੀ, ਮੂੰਗਾ ਨਾਥ ਜੀ ਜਿਹੜੇ ਆਪਣਾ ਉਹਨਾਂ ਦਾ ਵੀ ਪੂਰਾ ਇਹਨਾਂ ਨੇ ਬਜ਼ੁਰਗਾਂ ਨੇ ਸਾਨੂੰ ਇਤਿਹਾਸ ਦੱਸ ਦਿੱਤਾ ਪੂਰੀ ਛਿੰਝ ਦਾ। ਤੋ ਮੈਂ ਚਾਹੁੰਦਾ ਕਿ ਹੁਣ ਅਸੀਂ ਆਪਣਾ ਜਿਹੜੀ ਵੀਡੀਓ ਇੱਥੇ ਹੀ ਬੰਦ ਕਰੀਏ। ਪਾਪਾ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ, ਕਿਉਂਕਿ ਅਸੀਂ ਤੁਹਾਡੇ ਜਿਹੇ ਹੀਰੇ ਜਿਹੜੇ ਜ਼ਰੂਰ ਲੋੜਦੇ ਹਾਂ। ਇਹ ਸਾਡੀਆਂ ਜਿੰਨੀਆਂ ਵੀ ਵੀਡੀਓ ਹੋਈਆਂ ਸਭ ਤੋਂ ਲੰਬੀ ਵੀਡੀਓ ਹੁਣ ਤੱਕ ਦੀ, ਔਰ ਤੁਸੀਂ ਬਹੁਤ ਜ਼ਿਆਦਾ ਸਾਨੂੰ ਪੂਰੇ ਜੰਮੂ ਕਸ਼ਮੀਰ ਦੀ ਜਿਹੜੀ ਸਾਨੂੰ ਹਿਸਟਰੀ ਦੱਸ ਦਿੱਤੀ ਹੈ ਪੂਰੀ, ਕਿ ਜੰਮੂ ਕਸ਼ਮੀਰ ਜਿਹੜਾ ਉਹਦੀ ਆਇਡੈਂਟੀ ਕੀ ਉਹ ਅਸੀਂ ਤੁਹਾਡੇ ਤੋਂ ਸਿੱਖੀ ਹੈ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਐਸੇ ਬਜ਼ੁਰਗ ਜਿਹੜੇ ਨੇ ਇਹ ਖਜ਼ਾਨਾ ਜਿਹੜਾ ਹੈ ਬਹੁਤ ਜ਼ਿਆਦਾ ਬਹੁਤ ਜ਼ਰੂਰੀ ਹੈ ਸਾਡੀ ਨਵੀਂ ਜਨਰੇਸ਼ਨ ਨੂੰ ਇਹਦੇ 'ਤੇ ਅਮਲ ਕਰਨਾ, ਔਰ ਨਿਊ